ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜੈਕਪ੍ਰੀਤ ਬ੍ਰੌਡਵੇ ਇਮੀਗ੍ਰੇਸ਼ਨ ਸਰਵਿਸਿਜ਼ ਤੋਂ। ਸੋ ਅੱਜ ਦਾ ਵੀਡੀਓ ਬਹੁਤ ਹੀ ਅਹਿਮ ਹੈ ਕੈਨੇਡਾ ਨੂੰ ਲੈ ਕੇ। ਦੋ ਬਹੁਤ ਹੀ ਵੱਡੀਆਂ ਅਪਡੇਟਸ ਨੇ। ਪਹਿਲੀ ਕਿ ਹੁਣ ਜਨਰਲ ਆਇਲਸ ਵੀ ਅਸੈਪਟਡ ਹੈ SDS ਕੇਸਿਸ 'ਚ, ਐਂਡ ਪਾਸਪੋਰਟ ਸਬਮਿਸ਼ਨ ਰਿਕੁਐਸਟ ਵੀ ਹੁਣ ਸਟਾਰਟ ਹੋ ਚੁੱਕੀਆਂ ਨੇ। ਸੋ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ, ਬਹੁਤ ਇੰਪੋਰਟੈਂਟ ਜਾਣਕਾਰੀ ਹੈ। ਔਰ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਰੱਖੋ, ਸੋ ਦੈਟ ਇੱਦਾਂ ਦੀਆਂ ਲੇਟੈਸਟ ਅਪਡੇਸ਼ਨਸ ਤੁਹਾਡੇ ਤੱਕ ਟਾਈਮ ਟੂ ਟਾਈਮ ਪਹੁੰਚਦੀਆਂ ਰਹਿਣ, ਕਿਉਂਕਿ ਇਹ ਬਹੁਤ ਹੀ ਇੱਕ ਅਹਿਮ ਰੋਲ ਰੱਖਦੀਆਂ ਨੇ ਤੁਹਾਡੇ ਕਿਸੇ ਵੀ ਐਪਲੀਕੇਸ਼ਨ ਪ੍ਰੋਸੈਸ ਦੇ ਵਿੱਚ। ਸੋ ਕੈਨੇਡਾ ਵੱਲੋਂ ਸਭ ਤੋਂ ਵੱਡੀ ਖਬਰ ਜੋ ਹੁਣ ਮਿਲੀ ਹੈ IRCC ਵੱਲੋਂ, ਜਿਵੇਂ ਆਪਾਂ ਜਾਣਦੇ ਹਾਂ ਕਿ ਸਟੂਡੈਂਟ ਵੀਜ਼ਾ ਦੇ ਲਈ, ਚਾਹੇ ਤੁਸੀਂ SDS ਕੈਟਾਗਰੀ 'ਚ ਜਾ ਰਹੇ ਹੋ, ਚਾਹੇ ਤੁਸੀਂ ਨੋਨ SDS ਕੈਟਾਗਰੀ 'ਚ ਜਾ ਰਹੇ ਹੋ, ਤਾਂ ਤੁਹਾਨੂੰ IELTS ਅਕੈਡਮਿਕ ਦੀ ਰਿਕੁਆਇਰਮੈਂਟ ਹੁੰਦੀ ਹੈ। ਉਸ ਤੋਂ ਬਾਅਦ ਤੁਸੀਂ PT ਕਰਕੇ, TOEFL ਕਰਕੇ ਵੀ ਐਡਮਿਸ਼ਨਸ ਕਨਫਰਮ ਕਰ ਸਕਦੇ ਹੋ। ਬਟ ਐਟ ਪ੍ਰੈਜੈਂਟ IRCC ਵੱਲੋਂ ਇੱਕ ਬਹੁਤ ਵੱਡੀ ਅਪਡੇਟ ਮਿਲੀ ਹੈ ਕਿ ਜਿਨ੍ਹਾਂ ਸਟੂਡੈਂਟਸ ਦੇ ਜਨਰਲ IELTS ਐਗਜ਼ਾਮ ਦੇ ਵਿੱਚ 6 ਈਚ ਸਕੋਰ ਹੈਗੇ ਨੇ, ਉਹ ਵੀ ਸਟੂਡੈਂਟ ਹੁਣ ਅੰਡਰ SDS ਕੈਟੇਗਰੀ ਅਪਲਾਈ ਕਰ ਸਕਦੇ ਨੇ। ਬਿਲਕੁਲ ਇਹਨੂੰ ਬਹੁਤ ਧਿਆਨ ਨਾਲ ਸਮਝਣ ਵਾਲੀ ਗੱਲ ਹੈ ਕਿ ਹੁਣ ਜਿਹੜੀ SDS ਕੈਟੇਗਰੀ ਹੈ ਉਹਦੇ ਵਿੱਚ IELTS, ਚਾਹੇ ਤੁਸੀਂ ਅਕੈਡਮਿਕ ਕੀਤਾ, ਚਾਹੇ ਤੁਸੀਂ ਜਨਰਲ ਟ੍ਰੇਨਿੰਗ ਕੀਤਾ, ਅਗਰ ਤੁਹਾਡੇ 6 ਈਚ ਮੋਡਿਊਲ ਬੈਂਡ ਹੈਗੇ ਨੇ, ਤਾਂ ਡੈਫੀਨੇਟਲੀ ਤੁਸੀਂ SDS ਕੈਟੇਗਰੀ ਦੇ ਵਿੱਚ ਐਡਮਿਸ਼ਨ ਕਰਵਾ ਸਕਦੇ ਹੋ। ਬਟ ਇਹਦੇ ਨਾਲ ਨਾਲ ਇੱਕ ਕਲੈਰਿਟੀ ਹੋਰ ਹੈ ਕਿ ਅਗਰ ਜਨਰਲ IELTS ਟ੍ਰੇਨਿੰਗ ਦੇ ਵਿੱਚ, ਜਨਰਲ ਐਗਜ਼ਾਮ ਦੇ ਵਿੱਚ ਅਗਰ ਤੁਹਾਡੇ 1 ਚ 5.5 ਨੇ, ਫਿਰ ਉਹ ਅਸੈਪਟਡ ਨਹੀਂ ਹੈ। ਯਾਨੀ ਕਿ ਨੋਨ SDS ਕੈਟੇਗਰੀ ਦੇ ਵਿੱਚ IELTS ਅਕੈਡਮਿਕ, PTE ਤੇ TOEFL ਹੀ ਅਸੈਪਟਡ ਹੋਣਗੇ। ਅਗਰ ਜਨਰਲ ਟ੍ਰੇਨਿੰਗ ਦੇ ਵਿੱਚ 6 ਈਚ ਹੈ, ਦੈਨ ਹੀ ਉਹ ਕੰਸਿਡਰ ਹੋਏਗਾ ਅੰਡਰ SDS ਕੈਟੇਗਰੀ। ਸੋ ਇੱਕ ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਹੈ, ਬਹੁਤ ਹੀ ਇੱਕ ਵੱਡਾ ਸਪੈਕਟ੍ਰਮ ਸਟੂਡੈਂਟਸ ਦੀ ਖੁੱਲ੍ਹਿਆ, ਕਿਉਂਕਿ ਕਈ ਵਾਰੀ ਕਈ ਪ੍ਰੋਫੈਸ਼ਨਲ ਸਟੂਡੈਂਟਸ ਹੁੰਦੇ ਨੇ ਜਿਨ੍ਹਾਂ ਦੇ ਕੋਲ ਗੈਪ ਹੁੰਦਾ, ਉਹਨਾਂ ਨੇ ਜਨਰਲ ਐਗਜ਼ਾਮ ਦਿੱਤਾ ਹੁੰਦਾ। ਸੋ ਉਹ ਵੀ ਸਟੂਡੈਂਟ ਹੁਣ ਕੈਨੇਡਾ ਦੇ ਵਿੱਚ SDS ਕੈਟੇਗਰੀ ਦੇ ਵਿੱਚ ਐਡਮਿਸ਼ਨ ਕਰਵਾ ਸਕਦੇ ਨੇ। ਸੋ ਨਾਲ ਦੀ ਨਾਲ ਹੁਣ ਦੋ ਆਪਸ਼ਨਸ ਅਵੇਲੇਬਲ ਨੇ, ਅਕੈਡਮਿਕ ਐਂਡ ਜਨਰਲ ਟ੍ਰੇਨਿੰਗ। ਦੋਨੋਂ ਐਗਜ਼ਾਮ 6 ਈਚ ਦੇ ਨਾਲ SDS ਕੈਟੇਗਰੀ ਦੇ ਵਿੱਚ ਅਸੈਪਟਡ ਹੋਣਗੇ ਹੁਣ ਕੈਨੇਡਾ ਐਮਬੈਸੀ ਦੇ ਵਿੱਚ। ਸੈਕਿੰਡ ਇੰਪੋਰਟੈਂਟ ਅਤੇ ਵੱਡੀ ਖੁਸ਼ਖਬਰੀ ਸਟੂਡੈਂਟਸ ਲਈ ਕਿ ਹੁਣ ਪਾਸਪੋਰਟ ਸਬਮਿਸ਼ਨ ਰਿਕੁਐਸਟ ਲੈਟਰਸ, ਜਿਹੜੀਆਂ ਪਾਸਪੋਰਟ ਸਬਮਿਸ਼ਨ ਰਿਕੁਐਸਟ ਦੀਆਂ ਈਮੇਲਸ ਨੇ, ਉਹ ਸਟੂਡੈਂਟ ਨੂੰ ਆਉਣੀਆਂ ਸ਼ੁਰੂ ਹੋ ਗਈਆਂ ਨੇ, ਜਿਨ੍ਹਾਂ ਦੀਆਂ ਫਾਈਲਸ ਕੰਪਲੀਟ ਹੈ, AIP ਮਿਲ ਚੁੱਕੇ ਨੇ, ਐਂਡ ਮੋਰ ਓਵਰ ਉਹਨਾਂ ਦੇ DLI ਰੈਡੀਨੈਸ ਪਲਾਨ ਦੇ ਅੰਦਰ ਨੇ। ਸੋ ਇਹਦੇ ਨਾਲ ਨਾਲ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਸਾਂਝੀ ਕਰਨੀ ਹੋਰ ਵੀ ਜ਼ਰੂਰੀ ਹੈ ਕਿ ਕਈ ਸਟੂਡੈਂਟਸ ਨੂੰ ਰਿਜੈਕਸ਼ਨ ਲੈਟਰ ਮਿਲੇ ਨੇ ਜਿਨ੍ਹਾਂ ਨੇ ਇਨਟੇਕ ਡੈਫਰ ਕੀਤੇ ਸੀ, ਜਾਂ ਕਾਲਜ ਨੇ ਖੁਦ ਡੈਫਰ ਕੀਤਾ ਸੀ, ਬਟ ਉਹਨਾਂ ਨੇ ਆਪਣੀਆਂ ਡੈਫਰਡ LOAs ਅਪਡੇਟ ਨਹੀਂ ਕੀਤੀਆਂ ਐਮਬੈਸੀ ਨੂੰ। ਸੋ ਜਿਹੜੇ ਵੀ ਦੋਸਤ AIP ਲੈ ਚੁੱਕੇ ਨੇ, ਉਹਨਾਂ ਦੇ ਕੋਲ ਇਨਟੇਕ ਡੈਫਰਡ ਹੈ, ਸੋ ਉਹ ਜਲਦ ਆਪਣੀਆਂ ਡੈਫਰਡ LOAs ਨੈਕਸਟ ਇਨਟੇਕ ਦੀਆਂ ਐਮਬੈਸੀ ਨੂੰ ਅਪਡੇਟ ਕਰ ਦੇਣ ਇਮੀਡੀਏਟਲੀ, ਸੋ ਦੈਟ ਤੁਹਾਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਾਸਪੋਰਟ ਸਬਮਿਸ਼ਨ ਰਿਕੁਐਸਟ ਮਿਲ ਜਾਣ। ਸੋ ਅਗਰ ਤੁਸੀਂ ਵੀ ਬ੍ਰੌਡਵੇ ਦੇ ਥਰੂ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਡੈਫੀਨੇਟਲੀ ਤੁਸੀਂ ਸਾਡੀ ਵੈਬਸਾਈਟ broadwaystudy.com ਤੇ ਵਿਜ਼ਿਟ ਕਰੋ, ਛੋਟਾ ਜਿਹਾ ਇੱਕ ਫਾਰਮ ਭਰੋ, ਤੁਸੀਂ ਸਾਡੇ ਨਾਲ ਆਨਲਾਈਨ ਕਨੈਕਟ ਹੋ ਸਕਦੇ ਹੋ। ਸੋ ਜੁੜੇ ਰਹਾਂਗੇ ਜੀ, ਕੋਸ਼ਿਸ਼ ਰਹੇਗੀ ਆਉਣ ਵਾਲੇ ਸਮੇਂ 'ਚ ਵੀ ਕੁਛ ਇੱਦਾਂ ਦੀਆਂ ਨਵੀਆਂ ਡਿਵੈਲਪਮੈਂਟਸ ਲੈ ਕੇ ਤੁਹਾਡੇ ਕੋਲ ਟਾਈਮ ਟੂ ਟਾਈਮ ਪਹੁੰਚਦੇ ਰਹੀਏ। ਅੱਜ ਲਈ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ। हेलो फ्रेंड्स, मैं अमरजीत ब्रॉडवे इमिग्रेशन सर्विसेज से। कोशिश रहती है लेटेस्ट और इम्पॉर्टेंट इन्फॉर्मेशन एंड एवरी इशू रिलेटेड टू स्टडी वीज़ा, उसके रिलेटेड आपको सारी जानकारियां हम लगातार देते रहें। उसके लिए इम्पॉर्टेंट है कि आप इस चैनल को सब्सक्राइब करके रखें ताकि हर लेटेस्ट वीडियो आप तक सबसे पहले पहुँच सके। सेकेंडली, ब्रॉडवे इमिग्रेशन प्रोवाइडिंग यू ऑनलाइन सर्विसेज। हम इंडिया की ऐसी पहली कंपनी है जो आपको ऑनलाइन वीडियो काउंसलिंग्स घर बैठे प्रोवाइड कर रहे हैं। तो आपको सिंपली हमारी वेबसाइट पे जाना है, दैट इज broadwaystudy.com, और वहाँ पे जाके आप अपनी बेसिक इन्फॉर्मेशन थोड़ी सी भरेंगे। उसके बाद OTP रिसीव करने के बाद यू कैन कनेक्ट डायरेक्टली टू आर ऑनलाइन काउंसलर्स, जिनके साथ आप डायरेक्ट वीडियो काउंसलिंग ले सकते हैं बिना रुके, बिना किसी परेशानी के। आपको किसी भी स्टेज पे हमारे ऑफिस विजिट करने की जरूरत नहीं पड़ेगी। आप घर बैठे अपनी एप्लीकेशन को स्टार्ट करने से लेके वीजा तक का सफर हमारे साथ कर सकते हैं। डजंट मैटर यू आर फ्रॉम पंजाब, अदर स्टेट्स ऑफ इंडिया और इवन आउट ऑफ इंडिया, आप सारी सर्विसेज हमारे साथ ऑनलाइन ले सकते हैं। तो आज के लिए इतना, चलते हैं शो की तरफ। ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।